नमस्कार दोस्तों, मैं निधि चुगला के हाजिर हां प्रोग्राम सितारिया नाल गलबात। दोस्तों, इस प्रोग्राम विच असी तुहाडी मुलाकात पंजाबी फिल्म ते पंजाबी म्यूजिक इंडस्ट्री दे कलाकारां दे नाल करवांदे रहने हां। पर अज साडे नाल इक अजिही शख्सियत मौजूद है जिसने इक ऑर्केस्ट्रा तो शुरुआत कीती, इक कोरियोग्राफर दे तौर ते काम कीता ते फिर म्यूजिक डायरेक्टर दे तौर ते अपनी इक पछाण बनाई। साडे नाल मौजूद ने मिस्टर जेसन थिंड जी। बहुत बहुत स्वागत है जी तुहाडा साडे प्रोग्राम च। जेसन जी, जिदा मैं गल कीती कि तुसी एक ऑर्केस्ट्रा तो स्टार्ट कीता, फिर कोरियोग्राफर दे तौर ते काम कीता, फिर म्यूजिक डायरेक्टर दे तौर ते, इस सफर किहो जा रहा, शुरुआत किदा हुई? देखो जी, सफर जिहड़ा सीगा, नो डाउट कहिंदे जदों कोई काम करना होवे चैलेंज तां हर जगह ते मिलदे ही है ना। और नो डाउट बहुत ही संघर्ष भरिया टाइम रहा जी, और संघर्ष तो कहते आर्टिस्ट का ऑल द टाइम चलता ही रहता है। मैं तो यही गल करा। सो और जित तक मेरा मनना है, संघर्ष चलता भी रहना चाहिए, क्योंकि आर्टिस्ट नू हमेशा नवा करन दी उहदे अंदर जज्बा पैदा होंदा रहिंदा है भी कुछ नवा। सो क्रिएशन बहुत इंपॉर्टेंट। बाकी सफर की गल जिस तरह तुम मैंने क्वेश्चन किया, और मेरी स्टार्टिंग जिहड़ी हुई है जी, मैंने बचपन च बहुत शौक सीगा, और मेरे दो ही सी अंदर मेरे, यहाँ तो एक फाइटर पायलट बनना और एक आर्टिस्ट। एक होंदा ना बचपन दे विच बहुत ज़्यादा क्योंकि कुछ अलग करने की चाहत, फाइटिंग स्पिरिट सी। हाँ जी, एक पिंड का रहने वाला साधारण परिवार का जमया पड़ा है। हाँ जी हाँ, तो और बैकग्राउंड मेरी जी है एक किसान परिवार ना। अच्छा। किसान परिवार तो जी, और फादर साहब खेती करते हैं। सो उन्होंने हाथ बटांदा हुंदा सीगा, और दैट टाइम फिर जदों खेतां जाना आना जां किदां स्कूल टाइम जां वर्क करते रहना, जां गाउन दा शौक बहुत ज़्यादा सीगा। और मैनू भी पता लग्या मेरी शुरुआत किस तरह, स्टार्टिंग दलबीर भरोवाल साहब का ऑर्केस्ट्रा हुंदा सी अमृतसर दे विच, और उत्थों मेरी शुरुआत हुई। उत्थों मैनू गाउन का शौक सीगा, और करते करते उत्थे जी एक मैडम होंदे सी साडे नाल ऑर्केस्ट्रा करदे होंदे सी, ज्योति अमर ज्योति उन्हां दा नाम होंदा सी, ते उन्हां दा डांस तो बड़ा प्रभावित सी। तो मैं कहा भी मैनू डांस सीखने का बहुत शौक है, तो उन्होंने मैनू मेरे जतिन उस्ताद ने वो उत्थे लै गए जी मैनू, ते मैनू उत्थे उन्हां दा डांस देख के, मैं उदों 1999 दी गल कर रहा हूं, और जो उन्होंने मैं डांस देखा तो मैं उत्थे दीवाना ही हो गया जी। मैं तो यही सीखना जी, फर्स्ट फिर जी उत्थों शुरू होया जी। उस तो डांस करन तो बाद मैं जी स्कूल में जाता हूं सी, बट स्कूल में सर ना अपना थोड़ा जा गाड़ी पा लेता सी, वे सर मैनू कृपा करो जी, मैं तो डांस करन जाना, मेरी हाजरी ला दो। सो वो बड़े खुश होंदे सी, मैं उन्होंने डांस करके दिखाता हूं सी, तो वो बड़े खुश कहते जा तू चला जा कोई गल तू मनता। तो मैम जी उत्थे फिर चले गए असी, और उत्थे फिर जाके फिर मैं जो डांस करके आउंदा सी वापस, तो वो बड़ा सारे खुश होंदे सी। सो बहुत मतलब कि संघर्ष भरिया टाइम सीगा, वो जेब च पैसे भी नहीं सी हुंदे, और फादर साहब सारे नहीं सिलाई करते मेरी सिलाई, मेरे घर बिल्कुल संगीत का माहौल नहीं है। बिल्कुल, एक किसान परिवार को जानगे कि साडा बच्चा भी किसानी च जावे, या फिर कोई टीचर दी जॉब कर ले, इदां दे काम कर ले ना। हां जी हां, और मेरे टीचर जिहड़े सीगे जिन्हां ने फिर मैं जदों काफ़ी उत्थों करदा हुंदा सी डांस, उन्हां टाइमां च जे डांस इन्ना ज़्यादा लोग नहीं सी जानते डांस वास्ते फॉर्म्स वास्ते, या और इलाके च बड़ा लोग जानते सीगे। और मेरे एक सर सीगे जिन्हां नूं मैं पढ़दा सीगा, मिस्टर दिनेश शर्मा, उन्हां ने मैनूं एक डिप्लोमा पढ़ाया भी, कहिंदे आ तूं डिप्लोमा कर ला, फिल्म एंड टीवी इंस्टीट्यूट खोलिया पैसको इत्थे, सी 115 खोलिया सीगा मोहाली दे विच, उन्हां ने मैनूं इत्थे भेजता। और उस तो बाद फिर इत्थों मैनूं तां बिल्कुल टैक्नीकल नॉलेज नहीं सी हुंदी कि कोरियोग्राफर हुंदा है कि डांसर डायरैक्टर की, एक सीधे साधे जट बंदे ते जो सिख्या उस हिसाब नाल चलण वाले बंदे। टैक्नीकली भी मैनू जो गाइड किया, अजकल तुहानू पता जिस तरह के संगीत दे विच कंप्यूटर का युग है जी, और उस तो बिना भी गति नहीं हैगी। सो मैनू और मिस्टर रविंदर शर्मा जी ने बहुत गाइड किया, और रिकॉर्डिस्ट ने, मैं उन्हों को भी काफ़ी चीज़ा सीखिया ने, और वो जी फिर इत्थे आण के मैनू फिर काफ़ी बरीकियां पता लगियां। फिर उस तो बाद मैं इत्थों का इत्थे ही रह गया, ते अगे ਹੁਣ ਤੁਹਾਡੇ ਸਾਹਮਣੇ ਆ ਜੀ। ਤੁਹਾਡਾ ਜਿਹੜਾ ਇੱਕ ਸਭ ਤੋਂ ਪਹਿਲਾਂ ਹਿੱਟ ਗਾਣਾ ਹੋਇਆ ਸੀ ਯਾਰਾ ਵੇ ਯਾਰਾ, ਹਾਂਜੀ, ਉਹਦਾ ਸਬਬ ਕਿੱਦਾਂ ਬਣਿਆ, ਕਿੱਦਾਂ ਤੁਹਾਡੇ ਤੱਕ ਪਹੁੰਚਿਆ ਯਾਰਾ ਵੇ ਯਾਰਾ ਗਾਣਾ ਜੀ? ਜਿਸ ਤਰ੍ਹਾਂ ਇਹ ਵੀ ਬੜਾ ਅੱਛਾ ਕੁਐਸਚਨ ਕੀਤਾ ਜੀ, ਕਿਉਂਕਿ ਮੈਂ ਦੈਟ ਟਾਈਮ ਤਾਂ ਓਪਨਿੰਗ ਜਿਹੜੀ ਮੇਰੇ ਇੱਥੇ ਆਉਣ ਤੋਂ ਬਾਅਦ ਮੈਂ ਐਜ਼ ਏ ਡਾਂਸ ਡਾਇਰੈਕਟਰ, ਕਿਉਂਕਿ ਮੇਰੇ ਕੋਲ ਇੱਕ ਚੀਜ਼ ਸੀਗੀ ਕਿ ਗਾਉਣ ਦਾ ਮੈਨੂੰ ਜਿਹੜਾ ਸ਼ੌਂਕ ਸੀਗਾ, ਦਲਬੀਰ ਭਰੋਵਾਲ ਸਾਹਿਬ ਤੋਂ ਮੁੱਢਲੀ ਟ੍ਰੇਨਿੰਗ ਉੱਥੋਂ ਕੀਤੀ ਹੈ, ਉੱਥੋਂ ਮੈਂ ਥੋੜ੍ਹੀ ਜਿਹੀ ਗੱਲ ਦੱਸਦਾ ਕਿ ਉੱਥੋਂ ਫਿਰ ਮੈਨੂੰ ਥੋੜ੍ਹਾ ਜਿਹਾ ਗਾਉਣ ਦਾ ਵੀ ਸੀਗਾ, ਥੋੜ੍ਹਾ ਡਾਂਸ ਦਾ ਵੀ ਸੀ ਥੋੜ੍ਹਾ, ਔਰ ਥੋੜ੍ਹਾ ਸਾਜ ਵਜਾਉਣ ਦਾ ਵੀ ਸੀਗਾ। ਪਤਾ ਨਹੀਂ ਕਿਸ ਤਰ੍ਹਾਂ ਮੇਰੇ ਅੰਦਰ ਆਲ ਰਾਊਂਡਰ ਇਹ ਚੀਜ਼ਾਂ ਪਰਮੇਸ਼ਰ ਨੇ ਆਜ਼ਾਦ ਕੀਤੀਆਂ, ਮੈਨੂੰ ਵੀ ਪਤਾ ਨਹੀਂ ਜੀ। ਔਰ ਇੱਥੇ ਫਿਰ ਜਦੋਂ ਮੈਂ ਚੰਡੀਗੜ੍ਹ 'ਚ ਆਇਆ ਤਾਂ ਮੈਂ ਓਪਨਿੰਗ ਡਾਂਸ ਤੋਂ ਕਰਕੇ ਆਪਣਾ ਰੋਟੀ ਗੁਜ਼ਾਰਾ ਕੀਤਾ, ਕਿਉਂਕਿ ਰਹਿਣ ਵਾਸਤੇ ਕੁਛ ਤਾਂ ਚਾਹੀਦਾ ਸੀ।
ਸੋ ਇੱਥੇ ਫਿਰ ਕਾਫੀ ਡਾਂਸ ਦੇ ਵਿੱਚ ਮੇਰਾ ਪਸੰਦ ਕਰਦੇ ਸੀ ਸਾਰੇ ਔਰ ਮੈਂ ਕਾਫੀ ਕੋਚਿੰਗ ਇੱਥੇ ਜਿਨ੍ਹਾਂ 'ਚ ਸ਼ੈਰੀ ਮਾਨ ਜੀ ਹੈ, ਗਿੱਪੀ ਭਾਅ ਜੀ ਵੀ ਮੇਰੇ ਕੋਲ ਟ੍ਰੇਨਿੰਗ ਕਰਦੇ ਰਹੇ ਆ, ਔਰ ਸਤਿੰਦਰ ਬੁੱਗਾ ਜੀ, ਕਰਮਜੀਤ ਅਨਮੋਲ ਜੀ, ਸਾਰੇ ਆਰਟਿਸਟ ਮੇਰੇ ਨਾਲ ਜੁੜੇ ਰਹੇ ਅਸੀਂ ਇਕੱਠੇ ਡਾਂਸ ਫਲੋਰ 'ਤੇ ਮਹਿਫਲਾਂ ਲਾਉਂਦੇ ਰਹੇ ਹਾਂ। ਔਰ ਦੈਟ ਟਾਈਮ ਕੀ ਹੁੰਦਾ ਸੀ, ਮੈਂ ਨਾ ਫਰੀ ਟਾਈਮ ਆਪਣਾ ਰਿਆਜ਼ ਕਰਕੇ ਡਾਂਸ ਦੀ ਕੋਚਿੰਗ ਕਰਕੇ ਮੈਂ ਗਿਟਾਰ ਫੜ ਕੇ ਬੈਠ ਜਾਂਦਾ ਸੀਗਾ, ਗਿਟਾਰ ਸੀਗਾ ਔਰ ਗਿਟਾਰ ਦੀ ਮੈਨੂੰ ਬੜਾ ਸ਼ੌਂਕ ਪੈ ਗਿਆ ਜੀ ਗਿਟਾਰ ਵਜਾਉਣ ਦਾ। ਸੋ ਗਿਟਾਰ ਦੀ ਮੈਂ ਟ੍ਰੇਨਿੰਗ ਲਿੱਤੀ ਲਲਿਤ ਸਰ ਤੋਂ ਔਰ ਅੰਕਿਤ ਜੀ, ਲਲਿਤ ਜੀ ਐਂਡ ਕਮਾਂਡੋ ਜੀ, ਔਰ ਉਸ ਤੋਂ ਬਾਅਦ ਮੇਰੀਆਂ ਮਿਊਜ਼ਿਕ ਦੀਆਂ ਕਰਮਜੀਤ ਅਨਮੋਲ ਜੀ ਨੂੰ ਮੈਂ ਗਿਟਾਰ ਵਜਾਉਣਾ ਉਹਨਾਂ ਨੇ ਗਾਣਾ, ਔਰ ਇੱਕ ਦਿਨ ਕਹਿੰਦੇ ਜੈਸਨ ਤੂੰ ਗਿਟਾਰ ਬਹੁਤ ਸੋਹਣਾ ਪਲੇ ਕਰਦਾ ਹੈ ਅਤੇ ਆਹ ਚੱਲ ਗਾਣਾ ਗਾਉਂਦੇ ਹਾਂ ਆਪਾਂ, ਔਰ ਅਨਮੋਲ ਭਾਅ ਜੀ ਨਾਲ ਬੈਠ ਕੇ ਮੈਂ ਗਿਟਾਰ ਪਲੇ ਕੀਤਾ। ਕੰਡਿਆਰਾ ਜੀ ਕੁਦਰਤੀ ਉਸ ਟਾਈਮ ਰਾਈਟਰ ਵੀ ਨਾਲ ਬੈਠੇ ਸੀ, ਕੁਲਦੀਪ ਕੰਡਿਆਰਾ ਜੀ, ਔਰ ਦੋ ਫੇਸ ਇੰਸਟੀਟਿਊਟ 'ਚ ਬੈਠਿਆ ਸੀ ਮੈਂ ਆਪਣੇ, ਭਾਅ ਜੀ ਵੀ ਸਾਰੇ ਉੱਥੇ ਹੀ ਡਾਂਸ ਦੀ ਪ੍ਰੈਕਟਿਸ ਕਰ ਰਹੇ ਸੀ, ਉਹ ਭਾਅ ਜੀ ਗਾਣ ਲੱਗ ਪਏ, ਮੈਂ ਗਿਟਾਰ ਪਲੇ ਕਰਨ ਲੱਗ ਪਿਆ, ਭਾਅ ਜੀ ਕਹਿੰਦੇ ਜੇਸਨ ਕਿ ਇਹ ਗਾਣੇ ਦਾ ਮਿਊਜ਼ਿਕ ਬਣਾ, ਚੱਲ ਤੂੰ ਦੇਖ ਵੀ ਕਿਸ ਤਰ੍ਹਾਂ। ਉਹ ਜੀ ਮੈਨੂੰ ਤਾਂ ਪਤਾ ਨਹੀਂ ਸੀਗਾ ਵੀ, ਔਰ ਕੁਦਰਤੀ ਮਦਨ ਸ਼ੌਂਕੀ ਜੀ ਮਿਊਜ਼ਿਕ ਡਾਇਰੈਕਟਰ ਜਿਹੜੇ ਨੇ ਉਸ ਟਾਈਮ 'ਤੇ ਬਹੁਤ ਫੇਮਸ ਸੀਗੇ, ਉਹਨਾਂ ਦਾ ਬਹੁਤ ਉਹ ਸੀਗਾ ਔਰ ਉਹਨਾਂ ਨਾਲ ਵੀ ਮੈਂ ਰਹਿ ਚੁੱਕਿਆ ਕਾਫੀ, ਔਰ ਉਹਨਾਂ ਤੋਂ ਫਿਰ ਟੈਕਨੀਕਲ ਜੋ ਸਭ ਚੀਜ਼ਾਂ ਉਹ ਭਾਅ ਜੀ ਤੋਂ ਮੈਨੂੰ ਮਿਲੀਆਂ ਸੀਗੀਆਂ, ਤਾਂ ਉਹ ਮੈਂ ਫਿਰ ਡਰਦੇ ਨੇ ਮੈਂ ਉਹ ਸੌਂਗ ਬਣਾਇਆ, ਪਤਾ ਨਹੀਂ ਕਿਸ ਤਰ੍ਹਾਂ ਦਾ ਇਹ ਉਹ, ਅਤੇ ਭਾਅ ਜੀ ਨੇ ਫਿਰ ਉਹ ਕੁਦਰਤੀ ਬਾਬਾ ਜੀ ਦੀ ਕਿਰਪਾ ਨਾਲ, ਪਰਮੇਸ਼ਰ ਦੀ ਕਿਰਪਾ, ਉਹ ਗਾਣਾ ਹਿੱਟ ਹੋ ਗਿਆ ਜੀ। ਮੈਂ ਉੱਥੇ ਬਹੁਤ ਮਿਹਨਤ ਕੀਤੀ ਉਸ ਸੌਂਗ 'ਤੇ, ਉਹ ਸੌਂਗ ਨੇ ਮੇਰਾ ਇੱਕ ਅਲੱਗ ਹੀ ਟਰੈਕ ਫਿਰ ਚਲਾਤਾ ਜੀ। ਸੋ ਐਜ਼ ਅ ਡਾਂਸ ਡਾਇਰੈਕਟਰ ਮੈਂ ਕਾਫੀ ਕੰਮ ਕੀਤਾ ਇੰਡਸਟਰੀ 'ਚ, ਕਿਰਨ ਖੇਰ ਜੀ ਨੂੰ ਕੋਰੀਓਗ੍ਰਾਫ ਕਰ ਚੁੱਕੇ ਹਾਂ ਕਾਫੀ, ਮੈਂ ਮੇਰਾ ਇੱਕ ਗਾਣਾ ਹਿੱਟ ਹੋਇਆ ਸੀ ਦੈਟ ਟਾਈਮ 2000 ਕਿੰਨੇ ਸਾਡਾ ਭਈਆ ਕੁੱਟਿਆ ਭੁੱਟੂ ਸ਼ਾਹ ਜੀ ਦਾ, ਹਾਂਜੀ, ਉਹ ਸੌਂਗ ਦੇ ਵਿੱਚ ਮੈਂ ਕੋਰੀਓਗ੍ਰਾਫਰ ਸੀਗਾ ਔਰ ਮੇਰਾ ਡਾਂਸ, ਔਰ ਉਹ ਸੌਂਗ ਤੋਂ ਵੀ ਕਾਫੀ ਜ਼ਿਆਦਾ ਉਹ ਮੈਨੂੰ ਪਹਿਚਾਣ ਮਿਲੀ, ਔਰ ਉਸ ਤੋਂ ਬਾਅਦ ਮੈਨੂੰ ਵੀ ਪਤਾ ਨਹੀਂ ਲੱਗਿਆ ਮਿਊਜ਼ਿਕ ਡਾਇਰੈਕਟਰ ਕਿਸ ਤਰ੍ਹਾਂ ਬਣ ਗਿਆ। ਸੋ ਗਿਟਾਰ ਦੀ ਬਹੁਤ ਵੱਡੀ ਦੇਣ ਆ ਜੀ ਮੇਰੇ ਇਸ ਕਰੀਅਰ, ਮਿਊਜ਼ੀਕਲ ਕਰੀਅਰ ਦੇ ਵਿੱਚ, ਕਿ ਮੈਨੂੰ ਗਿਟਾਰ ਨਾਲ ਇੱਕ ਇਸ਼ਕ ਹੈ ਜੀ, ਮੈਂ ਐਵੇਂ ਤੁਹਾਨੂੰ ਕਹਾਂ ਜੀ। ਤੇ ਜੇ ਤੁਹਾਡੀ ਗਿਟਾਰ ਨਾਲ ਇੰਨਾ ਹੀ ਇਸ਼ਕ ਹੈ ਤੇ ਉਸ ਇਸ਼ਕ ਨੂੰ ਅਪ ਸਾਡੇ ਕੋਲ ਲੈ ਕੇ ਆਓ, ਸਾਨੂੰ ਵੀ ਇੱਕ ਗੀਤ ਸੁਣਾਓ। ਨਹੀਂ ਜ਼ਰੂਰ ਜੀ, ਜ਼ਰੂਰ, ਜ਼ਰੂਰ ਜੀ, ਜ਼ਰੂਰ, ਥੈਂਕ ਯੂ, ਥੈਂਕ ਯੂ। ਇਹ ਗਾਣਾ ਜੀ ਮੇਰਾ ਆਪਣਾ ਕੰਪੋਜ਼ ਕੀਤਾ ਹੈ। ਜ਼ਿੰਦਗੀ ਹੋ ਮੇਰੀ ਜ਼ਿੰਦਗੀ, ਤੂੰ ਹੈ ਤੋ ਮੈਂ ਹੂੰ ਤੋ ਸਭ ਹੈ, ਤੂੰ ਹੀ ਮੇਰਾ ਖੁਦਾ ਤੂੰ ਹੀ ਮੇਰਾ ਰੱਬ ਹੈ। ਵਾਕਈ ਗਿਟਾਰ ਨਾਲ ਇਸ਼ਕ ਹੈਗਾ, ਪਤਾ ਲੱਗਦਾ ਕਿ ਕੈਮਿਸਟਰੀ ਬਹੁਤ ਅੱਛੀ ਤੁਹਾਡੇ ਨਾਲ ਦੀ। ਥੈਂਕ ਯੂ, ਥੈਂਕ ਯੂ। ਕਾਫੀ ਵਧੀਆ ਪਲੇ ਕੀਤਾ ਹੈਗਾ। ਇੱਕ ਸਿੰਗਿੰਗ ਦੇ ਤੌਰ ਤੇ ਵੀ ਕੀ ਤੁਸੀਂ ਕੋਈ ਆਪਣੀ ਐਲਬਮ ਲੈ ਕੇ ਆ ਰਹੇ ਹੋ? ਹਾਂਜੀ, ਬਹੁਤ ਜਲਦੀ ਇੱਕ ਐਲਬਮ ਕੀਤਾ ਜੀ ਮੈਂ ਔਰ ਲਖਵਿੰਦਰ ਕਾਇਨਾਥ ਕੰਗ, ਸੋਰੀ, ਕਾਇਨਾਥ ਕੰਗ ਸਿੰਗਰ ਹੈ ਮੇਰੇ ਨਾਲ, ਅਸੀਂ ਇੱਕ ਡਿਊਟ ਐਲਬਮ ਡਿਜ਼ਾਈਨ ਕੀਤਾ ਜੀ ਔਰ ਬੜੀ ਮਿਹਨਤ ਲੱਗੀ ਹੈ। ਬਾਕੀ ਕਹਿੰਦੇ ਆ ਕਲਾਕਾਰ ਦਾ ਰੱਬ ਤਾਂ ਸ਼ਰੋਤੇ ਹੁੰਦੇ ਨੇ, ਸੋ ਉਹਨਾਂ ਦੀ ਕਚਹਿਰੀ 'ਚ ਜਲਦੀ ਪੇਸ਼ ਕਰਾਂਗੇ, ਬਾਕੀ ਉਹਨਾਂ ਨੇ ਆਸ਼ੀਰਵਾਦ ਦੇਣਾ ਜੀ। ਇਸ ਤੋਂ ਇਲਾਵਾ ਤੁਹਾਡੇ ਕੋਈ ਅਪਕਮਿੰਗ ਪ੍ਰੋਜੈਕਟਸ ਦੀ ਗੱਲ ਕਰੀਏ ਤਾਂ, ਕੋਈ ਫਿਲਮਸ ਦੇ ਵਿੱਚ, ਕੋਈ ਮਿਊਜ਼ਿਕ ਵਾਸਤੇ ਅੱਗੇ? ਅਪਕਮਿੰਗ ਪ੍ਰੋਜੈਕਟਸ ਦੀ ਗੱਲ ਕਰੀਏ ਤਾਂ ਲੇਟੈਸਟ ਫਿਲਮ ਜਿਹੜੀ ਆਏਗੀ ਰੱਬਾ ਰੱਬਾ ਮੀਂਹ ਵਰਸਾ, ਓਕੇ, ਐਂਡ ਲੱਡੂ ਬਰਫੀ। ਅੱਛਾ, ਲੱਡੂ ਬਰਫੀ ਅਵਤਾਰ ਸ਼ਾਜਲੀ ਜੀ ਦੀ ਡਾਇਰੈਕਟ ਕੀਤੀ ਹੈ, ਐਂਡ ਰੱਬਾ ਰੱਬਾ ਮੀਂਹ ਵਰਸਾ ਸਿਮਰਜੀਤ ਸਿੰਘ, ਔਰ ਬਹੁਤ ਜਲਦੀ ਇਹ ਪ੍ਰੋਜੈਕਟਸ ਨਵੀਆਂ ਫਿਲਮ ਆ ਰਹੀਆਂ ਹੈਗੀਆਂ ਤੇ ਤੁਹਾਨੂੰ ਵੀ ਹਲੇ 8 ਸਾਲ ਦਾ ਤੁਹਾਨੂੰ ਐਕਸਪੀਰੀਅੰਸ ਹੈਗਾ ਤੇ ਮਿਊਜ਼ਿਕ ਨੂੰ ਹਜੇ ਵੀ ਪਸੰਦ ਕੀਤਾ ਜਾ ਰਿਹਾ ਹੈ, ਉਸ ਫੀਲਡ ਦੇ ਵਿੱਚ ਕਿਹੋ ਜਿਹਾ ਫੀਲ ਹੁੰਦਾ, ਫਿਰ ਕਿੱਦਾਂ ਕੰਮ ਕਰਕੇ ਕਿੱਦਾਂ ਦਾ ਲੱਗਿਆ? ਬੜਾ ਇਹ ਸੀਗਾ ਕਿ ਜੋ ਮਿੰਦੋ ਤਹਿਸੀਲਦਾਰਨੀ ਦਾ ਇੱਕ ਸਰਪ੍ਰਾਈਜ਼ ਹੀ ਸੀਗਾ ਇੱਕ, ਉਸ ਤਰ੍ਹਾਂ ਇਹ ਮਿੰਦੋ ਤਹਿਸੀਲਦਾਰ ਨੇ ਜੋ ਮਿਊਜ਼ਿਕ ਕੀਤਾ ਸੀ, ਜੋ ਟਰੈਕਸ ਮਿਊਜ਼ਿਕ ਦੇ ਜੋ ਕੀਤੇ ਆ ਮੈਂ, ਉਹ ਦੀਪ ਕੰਡਿਆਰਾ ਜੀ, ਕੁਲਦੀਪ ਕੰਡਿਆਰਾ ਜੀ ਮੇਰੇ ਬਹੁਤ ਅੱਛੇ ਦੋਸਤ ਨੇ ਰਾਈਟਰ, ਉਹਨਾਂ ਨੇ ਮੈਨੂੰ ਕਿਹਾ ਕਿ ਜਿਸਨ ਇਹ ਸੌਂਗ ਆਪਾਂ ਕਰਮੀ ਭਾਅ ਜੀ ਨੂੰ ਆਪਾਂ ਸਰਪ੍ਰਾਈਜ਼ ਦੇਣਾ, ਤੁਸੀਂ ਇਹਦਾ ਮਿਊਜ਼ਿਕ ਸ਼ੁਰੂ ਕਰੋ, ਔਰ ਉਹ ਟਾਈਟਲ ਟਰੈਕ ਸੀਗਾ ਆ ਗਈ ਮਿੰਦੋ ਤਹਿਸੀਲਦਾਰਨੀ। ਸੋ ਉਹ ਅਸੀਂ, ਮੈਂ ਕਾਫੀ ਮਿਹਨਤ ਕੀਤੀ ਉਸ ਟਰੈਕ 'ਤੇ, ਔਰ ਉਹ
ਬਾਈ ਜੀ ਨੂੰ ਬਹੁਤ ਪਸੰਦ ਆਇਆ, ਸਭ ਨੂੰ ਬਹੁਤ ਪਸੰਦ ਆਇਆ। ਹਾਂਜੀ ਹਾਂਜੀ, ਉਹ ਹਾਸੇ ਤੋਂ ਸ਼ੁਰੂਆਤ ਦੀ ਗੱਲ ਕਰ ਰਹੇ ਹਾਂ। ਸੋ ਬੜਾ ਭਾਅ ਜੀ ਨੇ ਐਪਰੀਸ਼ੀਏਟ ਕੀਤਾ ਔਰ ਉਹ ਸੌਂਗ ਬਹੁਤ ਪਿਆਰ ਮਿਲਿਆ ਦਰਸ਼ਕਾਂ ਵੱਲੋਂ ਵੀ, ਤਾਂ ਇਹ ਰਿਹਾ ਜੀ। ਔਰ ਲੱਡੂ ਬਰਫੀ ਫਿਲਮ ਵੀ ਇਸ ਤਰ੍ਹਾਂ ਹੀ ਬੜਾ ਅੱਛਾ ਲੱਗਿਆ ਜੀ, ਉਹ ਵੀ ਸੌਂਗ ਇਸ ਤਰ੍ਹਾਂ ਇੱਕ ਦੀਪ ਕੰਡਿਆਰਾ ਜੀ ਨੇ ਭੇਜਿਆ ਸੀ ਮੈਨੂੰ, ਤੇ ਭਾਅ ਜੀ ਨੂੰ ਵੀ ਬਹੁਤ ਅੱਛਾ ਲੱਗਿਆ, ਉਹ ਵੀ ਜਲਦੀ ਸ਼ਰੋਤਿਆਂ ਦੀ ਕਚਹਿਰੀ 'ਚ ਫਿਲਮ ਆਈ। ਮੰਜੇ ਬਿਸਤਰੇ ਵਾਸਤੇ ਵੀ ਤੁਸੀਂ ਮਿਊਜ਼ਿਕ ਦਿੱਤਾ ਸੀ? ਹਾਂਜੀ ਮੰਜੇ ਬਿਸਤਰੇ ਵਾਸਤੇ ਵੀ, ਹਾਂਜੀ ਮੰਜੇ ਬਿਸਤਰੇ ਵਾਸਤੇ ਵੀ ਦਿੱਤਾ ਸੀਗਾ ਬਿਲਕੁਲ ਜੀ, ਔਰ ਉਹ ਵੀ ਬਹੁਤ ਅੱਛਾ ਸੀਗਾ, ਔਰ ਉਹ ਵੀ ਬਹੁਤ ਅੱਛਾ ਇੱਕ। ਕਿਹੋ ਜਿਹਾ ਲੱਗਦਾ ਕਿ ਤੁਸੀਂ ਐਜ਼ ਅ ਆਰਕੈਸਟਰਾ ਜਦੋਂ ਸਟਾਰਟ ਕੀਤਾ ਸੀਗਾ ਆਰਕੈਸਟਰਾ 'ਚ ਕੰਮ ਕਰਕੇ, ਕਿ ਇਸ ਲੈਵਲ ਤੱਕ ਆ ਕੇ ਕੰਮ ਕਰਨ ਨੂੰ ਮਿਲੇਗਾ, ਕਦੀ ਸੋਚਿਆ ਸੀਗਾ ਕਿ ਫੀਲ ਕਿਸ ਤਰ੍ਹਾਂ ਦਾ ਹੁੰਦਾ ਹੈ ਕਿ ਉਸ ਜਗ੍ਹਾ ਤੋਂ ਉੱਠ ਕੇ ਆਏ ਤੇ ਅੱਜ ਇਸ ਲੈਵਲ ਤੱਕ ਪਹੁੰਚੇ ਹੋਏ? ਹਾਂਜੀ ਬੜਾ ਅੱਛਾ ਕੁਐਸਚਨ ਕੀਤਾ ਤੁਸੀਂ ਜੀ। ਦੇਖੋ ਜੀ, ਫੀਲ ਤਾਂ ਬਹੁਤ ਅੱਛਾ ਹੋ ਰਿਹਾ ਜੀ, ਪਰ ਮੈਂ ਸੋਚਿਆ ਨਹੀਂ ਸੀਗਾ ਕਿ ਮੈਂ ਮਿਊਜ਼ਿਕ ਡਾਇਰੈਕਟਰ ਬਣੂੰਗਾ, ਕਿਉਂਕਿ ਕਹਿੰਦੇ ਆ ਵੀ ਕੋਈ ਵੀ ਮੇਰੀ ਇੱਕ ਹੈ ਜੀ ਕਿ ਮੈਂ ਜਿਹੜਾ ਵੀ ਕੰਮ ਕਰਦਾ ਉਹਨੂੰ ਬੜੀ ਸ਼ਿੱਦਤ ਨਾਲ ਔਰ ਬੜੀ ਇਮਾਨਦਾਰੀ ਨਾਲ, ਇੱਕ ਹੁੰਦਾ ਕਿ ਜਿਹੜਾ ਵੀ ਕੰਮ ਕਰੋ ਤੁਸੀਂ ਉਹਨੂੰ ਬੜੀ ਇਮਾਨਦਾਰੀ ਨਾਲ ਕਰੋ, ਔਰ ਸੋਚਿਆ ਨਹੀਂ ਸੀ ਮੈਂ ਕਦੇ ਕਿ ਮੈਂ ਮਿਊਜ਼ਿਕ ਡਾਇਰੈਕਟਰ ਬਣੂੰਗਾ, ਔਰ ਗੋਡ ਨੂੰ ਪਤਾ ਨਹੀਂ ਕੀ ਮਨਜ਼ੂਰ ਸੀਗਾ। ਸੋ ਅੱਜ ਬੜਾ ਅੱਛਾ ਲੱਗ ਰਿਹਾ ਜੀ, ਔਰ ਹੁਣ ਜੀਵਨ 'ਚ ਇਹੀ ਆਉਂਦਾ ਕਿ ਹੋਰ ਮਿਹਨਤ ਕਰੀਏ। ਬਿਲਕੁਲ, ਤੁਸੀਂ ਮਤਲਬ ਜਿਸ ਤਰ੍ਹਾਂ ਤੁਸੀਂ ਕਿਹਾ ਮੈਂ ਸਿੱਖਿਆ ਵੀ ਹੈਗਾ, ਤੁਸੀਂ ਜਦੋਂ ਇਸ ਮੋਹਾਲੀ 'ਚ ਆਏ ਸੀ ਉਦੋਂ ਇੱਕ ਟ੍ਰੇਨਿੰਗ ਲਿੱਤੀ ਸੀ ਫਿਲਮ ਇੰਸਟੀਚਿਊਟ ਵਿੱਚ, ਕੀ ਲੱਗਦਾ ਤੁਹਾਨੂੰ ਕਿ ਸਿੱਖਣਾ ਜ਼ਰੂਰੀ ਹੈ? ਕਿ ਮਤਲਬ ਅੱਜ ਕੱਲ੍ਹ ਹੈਗਾ ਕਿ ਹਰ ਕਿਸੇ ਨੂੰ ਲੱਗਦਾ ਕਿ ਬਈ ਮੈਂ ਤਾਂ ਸਿੰਗਰ ਬਣ ਸਕਦਾ, ਮੈਂ ਰਾਈਟਰ ਬਣ ਸਕਦਾ, ਅਤੇ ਹਰ ਦੂਸਰੇ ਦਿਨ ਯੂਟਿਊਬ 'ਤੇ ਗਾਣਾ ਅਪਲੋਡ ਹੋਇਆ ਹੁੰਦਾ। ਦੇਖੀ ਜੀ, ਬੜਾ ਅੱਛੀ ਗੱਲ ਬੋਲੀ ਤੁਸੀਂ, ਕਹਿੰਦੇ ਗੁਰ ਬਿਨ ਗਿਆਨ ਨਾ ਹੋਵੇ। ਬਿਲਕੁਲ, ਔਰ ਗੁਰੂ ਤਾਂ ਜੀ ਦੇਖੋ ਉਹ ਤਾਂ ਬਹੁਤ ਵੱਡੀ ਗੱਲ ਹੈ, ਗੁਰ ਬਿਨ ਗਿਆਨ ਨਾ ਹੋਵੇ, ਮੈਂ ਤਾਂ ਇੱਥੇ ਗੱਲ ਖਤਮ ਕਰਦਾ ਜੀ। ਸਿੱਖਣ ਦੀ ਗੱਲ, ਗਿਆਨ ਦੀ ਕੋਈ ਸੀਮਾ ਨਹੀਂ ਹੈਗੀ, ਜਿੱਥੋਂ ਤੱਕ ਮੈਂ ਮੰਨਦਾ ਕੋਈ ਸੀਮਾ ਨਹੀਂ, ਗਿਆਨ ਜਿੰਨਾ ਵਧਾ ਲਓ ਉਹ ਫਿਰ ਵੀ ਗਿਆਨ ਦੀ ਐਂ ਲੱਗਿਆ ਕਿ ਹਾਂ ਵੀ ਅੱਜ ਵੀ ਮੈਂ ਜੇ ਜਾਵਾਂਗਾ, ਮੈਂ ਆਪਣੀ ਗੱਲ ਕਰਦਾ ਪਹਿਲਾਂ, ਮੈਂ ਸਮੁੰਦਰ ਤੇ ਮੰਨ ਲਓ ਯੂਹੂ ਬੀਚ ਤੇ ਖੜਾ, ਮੰਨ ਲਓ ਮੈਂ ਗਿਆ ਵੀ ਸੀ ਉੱਥੇ, ਮੈਂ ਕੀਤਾ ਵੀ ਹੈ, ਮੈਂ ਇਸ ਤਰ੍ਹਾਂ ਉਂਗਲ ਪਾਈ ਔਰ ਇਸ ਤਰ੍ਹਾਂ ਉੱਪਰ ਕੀਤੀ ਔਰ ਇੱਕ ਤੁਪਕਾ ਗਿਰਿਆ, ਮੈਂ ਕਿਹਾ ਮੈਨੂੰ ਇੰਨਾ ਹੀ ਆਉਂਦਾ ਸਮੁੰਦਰ ਤੇ ਜੇ ਮੈਂ ਦੇਖਣਾ। ਬਿਲਕੁਲ, ਸੋ ਮੇਰੇ ਇਹੀ ਹੈ ਕਿ ਸਿੱਖਣਾ ਜਿਹੜਾ ਹੈ, ਔਰ ਮੈਂ ਕਿਸੇ ਨੂੰ ਵੀ ਇਹ ਨਹੀਂ ਕਹਿੰਦਾ ਕਿ ਯੂਟਿਊਬ, ਦੇਖੋ ਜੀ ਹਰ ਇੱਕ ਦਾ ਆਪਣਾ ਪ੍ਰੈਕਟਿਸ ਹੈ, ਰਿਆਜ਼ ਹੈ, ਸੋ ਜੋ ਕਰ ਰਿਹਾ ਜੋ ਹੋ ਰਿਹਾ ਉਹ ਅੱਛਾ ਹੀ ਹੋ ਰਿਹਾ, ਔਰ ਕਹਿੰਦੇ ਹਾਂ ਕਿ ਮੇਰੀ ਥਿਊਰੀ ਜੋ ਹੋ ਰਿਹਾ ਉਹ ਵੀ ਅੱਛਾ ਹੋਗਾ, ਜੋ ਨਹੀਂ ਹੋਗਾ ਉਹ ਵੀ ਅੱਛਾ ਹੋਗਾ, ਜੋ ਹੋਣੇ ਵਾਲਾ ਉਹ ਵੀ ਅੱਛਾ, ਜੋ ਹੋ ਰਿਹਾ ਉਹ ਵੀ ਅੱਛਾ ਹੋਗਾ। ਬਿਲਕੁਲ ਜੀ, ਫਿਰ ਵੀ ਮਤਲਬ ਸਟੇਬਲ ਰਹਿਣ ਵਾਸਤੇ ਜਾਂ ਗਰੋ ਕਰਨ ਵਾਸਤੇ ਸਿੱਖਣਾ ਜ਼ਰੂਰੀ ਹੈਗਾ, ਇੰਪੋਰਟੈਂਟ ਹੈ ਜੀ, ਬਹੁਤ ਇੰਪੋਰਟੈਂਟ, ਤਾਂ ਹੀ ਤੁਸੀਂ ਸ਼ਾਇਦ ਸਰਵਾਈਵ ਕਰ ਪਾਏ ਹੋ ਇੰਨਾ ਟਾਈਮ ਔਰ ਗਰੋ ਕਰ ਪਾਏ ਹੋਗੇ ਇੰਡਸਟਰੀ ਦੇ ਵਿੱਚ। ਹਾਂਜੀ, ਜਿੱਦਾਂ ਹੁਣ ਤੁਸੀਂ ਗੱਲ ਕੀਤੀ ਜੂਹੂ ਬੀਚ ਦੀ, ਆਉਂਦਿਆਂ ਹੁਣ ਅਸੀਂ ਬਾਲੀਵੁੱਡ ਪਹੁੰਚ ਜਾਂਦੇ ਹਾਂ, ਠੀਕ ਹੈ, ਤੁਸੀਂ ਬਾਲੀਵੁੱਡ 'ਚ ਵੀ ਕੰਮ ਕੀਤਾ ਹੈਗਾ, ਕਿਰਨ ਖੇਰ ਜੀ ਨੂੰ ਤੁਸੀਂ ਕੋਰੀਓਗ੍ਰਾਫ ਕੀਤਾ, ਜਦੋਂ ਤੁਸੀਂ ਬਾਲੀਵੁੱਡ 'ਚ ਕੰਮ ਕਰਦੇ ਹੋ ਜਾਂ ਫਿਰ ਤੁਸੀਂ ਬਾਲੀਵੁੱਡ 'ਚ ਕੰਮ ਕਰਦੇ ਹੋ, ਕਿੰਨਾ ਕੁ ਡਿਫਰੈਂਸ ਦੇਖਣ ਨੂੰ ਮਿਲਦਾ ਤੁਹਾਨੂੰ ਇੰਡਸਟਰੀਜ਼ ਦੇ ਵਿੱਚ? ਬਹੁਤ ਇੰਡਸਟਰੀ 'ਚ ਫਰਕ ਹੈ ਜੀ, ਔਰ ਬਾਲੀਵੁੱਡ ਦੇ ਵਿੱਚ ਬਹੁਤ ਪ੍ਰੋਫੈਸ਼ਨਲਿਜ਼ਮ ਹੈ। ਉੱਥੇ ਤਾਂ ਮੈਂ ਦੇਖਾਂ ਜੀ, ਜੇ ਅਸੀਂ ਇੱਕ ਟੇਕ ਕਰਨਾ ਹੈ ਜਾਂ ਕੋਈ ਸ਼ਾਰਟ ਲੈਣਾ ਜਾਂ ਉਹਦੇ ਵਿੱਚ ਇੰਨਾ ਟੈਕਨੀਕਲੀ ਉਹ ਕੰਮ ਵਰਕ ਕਰਦੀ ਹੈ ਇੰਡਸਟਰੀ, ਕਿ ਨੋ ਡਾਊਟ ਆਪਾਂ ਪੰਜਾਬੀ ਇੰਡਸਟਰੀ 'ਚ ਵੀ ਬਹੁਤ ਵਧੀਆ ਅੱਛਾ ਕੰਮ ਹੋਣ ਲੱਗ ਗਿਆ, ਔਰ ਤੁਹਾਡੇ ਰਿਜ਼ਲਟਸ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਇੰਨੇ ਇੰਨੇ ਅੱਛੀਆਂ ਮੂਵੀਜ਼ ਬਣ ਰਹੀਆਂ ਨੇ, ਬੜਾ ਅੱਛਾ। ਔਰ ਨੋ ਡਾਊਟ ਮੈਂ ਤਾਂ ਹੁਣ ਇਹੀ ਬੋਲਾਂਗਾ ਕਿ ਉੱਥੇ ਵੀ ਸੀ, ਹੁਣ ਇੱਥੇ ਵੀ ਉਹ ਚੀਜ਼ ਆ ਗਈ ਹੈ, ਮੈਂ ਤਾਂ ਇਹੀ ਬੋਲਾਂਗਾ, ਹੁਣ ਨਹੀਂ ਮੈਨੂੰ ਇੰਨਾ ਕੋਈ ਫਰਕ ਲੱਗਦਾ, ਪਹਿਲਾਂ ਸੀ ਮੈਨੂੰ ਹੁਣ ਨਹੀਂ ਲੱਗਦਾ। ਤੁਸੀਂ ਇੰਨੇ ਸਾਰੇ ਐਕਟਰਸ ਨਾਲ ਕੰਮ ਕੀਤਾ ਹੈ, ਤੁਸੀਂ ਉਹਨਾਂ ਨੂੰ ਕੋਰੀਓਗ੍ਰਾਫੀ ਵੀ ਸਿਖਾਈ ਹੈ, ਕਰਮਜੀਤ ਅਨਮੋਲ ਜੀ ਨੂੰ, ਗਿੱਪੀ ਗਰੇਵਾਲ ਜੀ ਨੂੰ, ਸਾਰੇ ਤੁਹਾਡੇ ਇੰਸਟੀਚਿਊਟ ਦੇ ਵਿੱਚ ਆਉਂਦੇ ਸੀ ਤੁਹਾਡੇ ਨਾਲ ਗੱਲਾਂ ਬਾਤਾਂ, ਕੋਈ ਇਹੋ ਜਿਹਾ ਇੰਸੀਡੈਂਟ ਹੈਗਾ ਤੁਹਾਡੇ ਦਿਮਾਗ 'ਚ ਜਿਹੜਾ ਹਮੇਸ਼ਾ ਯਾਦ ਰਹੇਗਾ ਕਿ ਹਾਂ ਵੀ ਇਹ ਤੇ ਯਾਰੀ ਪੈ ਗਈ ਹੈ ਇਹਦੇ ਨਾਲ? ਬੜਾ ਅੱਛਾ ਸੀਗਾ ਕਿ ਗੱਲ ਕਰਦੀ ਵੀ ਕਰਮੀ ਭਾਅ ਜੀ ਦੀ ਗੱਲ ਕਰਦਾ ਹੈ, ਸਭ ਤੋਂ ਪਹਿਲਾਂ ਕਰਮੀ ਭਾਅ ਜੀ ਤਾਂ ਐਸੇ ਨੇ ਕਿ ਉਹ ਕੋਈ ਵੀ ਆਰਟਿਸਟ ਹੁੰਦਾ ਹੈ ਕਿ ਜਾਂ ਕੋਈ ਸਾਹਮਣੇ, ਜਿਸ ਤਰ੍ਹਾਂ ਮੈਂ ਆਪਣੀ ਗੱਲ ਕਰਦਾ ਕਿ ਭਾਅ ਜੀ ਮੇਰੀ ਕਾਪੀ ਬਹੁਤ ਕਰਦੇ ਸੀਗੇ। ਅੱਛਾ, ਉਹ ਤੁਹਾਡੀ ਕਾਪੀ? ਮੇਰੀ ਕਾਪੀ ਕਰਦੇ ਸੀਗੇ, ਸੋ ਮੈਂ ਬਹੁਤ ਹੱਸਦਾ ਹੁੰਦਾ, ਔਰ ਮੈਨੂੰ ਬੜਾ ਅੱਛਾ ਲੱਗਦਾ ਕਿ ਮੇਰੀ ਕੋਈ ਨਕਲ ਉਤਾਰੇ ਜਾਂ ਮੈਨੂੰ ਕੋਈ ਕਾਪੀ ਕਰੇ, ਭਾਅ ਜੀ ਮੈਨੂੰ ਹੂ ਬੂ ਮੈਨੂੰ ਦਿਖਾ ਦਿੰਦੇ ਸੀ, ਔਰ ਕਈ ਵਾਰੀ ਤਾਂ ਐਕਸ਼ਨ ਵੀ ਸੀ ਹੁੰਦੇ ਔਰ ਮੈਨੂੰ ਬੁਰਾ ਤਾਂ ਬਹੁਤ ਲੱਗਦਾ ਹੁੰਦਾ ਸੀ, ਹੁਣ ਮੈਂ ਡੰਡਾ ਵੀ ਨਹੀਂ ਚੱਕ ਸਕਦਾ ਜੀ। ਸੋ ਬੜਾ ਅੱਛਾ ਰਹਿੰਦਾ ਸੀ, ਬੜਾ ਅੱਛਾ ਮਜ਼ਾ ਆਉਂਦਾ ਸੀਗਾ, ਅਤੇ ਉਹ ਸਾਰੇ ਸੀਨੀਅਰ ਆਰਟਿਸਟ ਨੇ, ਕਲਾਕਾਰ ਨੇ, ਮਿਹਨਤੀ ਬਹੁਤ ਨੇ, ਅਤੇ ਚਲੋ ਜੀ ਬਹੁਤ ਮਤਲਬ ਵੀ ਕੀ ਦੱਸਾਂ ਜੀ ਹੁਣ, ਅੱਛਾ ਲੱਗਦਾ ਸੀਗਾ ਕਿ ਮਹਿਫਲ ਬਹੁਤ ਲੱਗਦੀ ਸੀ ਔਰ ਬੜਾ ਇੰਜੋਏ ਕਰਦੇ ਹੁੰਦੇ ਸੀ। ਹੁਣ ਵੀ ਭਾਅ ਜੀ, ਅੱਜ ਵੀ ਕਰਮਜੀਤ ਅਨਮੋਲ ਭਾਅ ਜੀ,
ਸਾਰੇ ਆਰਟਿਸਟ ਅੱਜ ਵੀ ਟਾਈਮ ਮਿਲਦਾ ਅੱਜ ਵੀ ਉਹ ਪ੍ਰੈਕਟਿਸ ਵਾਸਤੇ ਮੇਰੇ ਕੋਲ ਆ ਜਾਂਦੇ ਨੇ ਤਾਂ ਅਸੀਂ ਰਲ ਕੇ ਸਾਰੇ ਬੜੀ ਮਹਿਫਲ ਲਗਾਉਂਦੇ ਹਾਂ ਬੜਾ ਮਜ਼ਾ ਆਉਂਦਾ ਚਲੋ ਜੀ ਉਮੀਦ ਕਰਦੇ ਹਾਂ ਕਿ ਇਹ ਮਹਿਫਲਾਂ ਜਿਹੜੀਆਂ ਇੱਦਾਂ ਹੀ ਸਜੀਆਂ ਰਹਿਣਗੀਆਂ ਤੇ ਸਿਤਾਰਿਆਂ ਨਾਲ ਗੱਲਬਾਤ ਵਿੱਚ ਇਹ ਮਹਿਫਲਾਂ ਵੀ ਇੱਦਾਂ ਹੀ ਸਜੀਆਂ ਰਹਿਣਗੀਆਂ ਬਹੁਤ ਬਹੁਤ ਧੰਨਵਾਦ ਜੀ ਜੇਸਨ ਸਿੰਘ ਜੀ ਸਾਡੇ ਨਾਲ ਜੁੜਨ ਲਈ ਤੁਹਾਡੇ ਆਉਣ ਵਾਲੇ ਅਪਕਮਿੰਗ ਪ੍ਰੋਜੈਕਟਸ ਲਈ ਸਾਡੇ ਵੱਲੋਂ ਬਹੁਤ ਬਹੁਤ ਬੈਸਟ ਆਫ ਲੱਕ ਥੈਂਕ ਯੂ ਸੋ ਮਚ